मैं हूं आपका अपना की सफियान साईं के किसी के एफएसजी ऑफिशियल चैनल यानी के एफएसजी ऑफिशियल चैनल एनु ज्यादा तो ज्यादा देखो लाइक किसी के देखे होंगे के सागा यार इश्क आख जानी किथे गया ओ भाई ओ मेरे नाल ही अज उन्हूं क्या वा के अज मैं इंटरव्यू करना वा के किसी अज वेखना वा क्या वो चल गए तो मैं आया वहाँ अपने इलाके के बेच आ पिछे गए हुए हो ओ ही आ क्या वो चल गए लोगों वाल के की कहेंगे लोग आओ देख ला यार तू ये दस आज एक होटल के ठहरना नहीं भाई फोतगी ते आया मामा पराठे खान आया वहाँ खैरना ही था ते मैंने भी एक खवा गए तेनू एक तो ऊंच ना लावा तेरे नहीं तो मैं अज पराठा खवा अज मैं के को पराठा खा वीरे पराठा उन्होंने मका छड़े कहते कुट खा लो नहीं ते चाह किदा चाह पीती नहीं बस ठीक है चाह चू कोई नहीं है मैनू चल मैं कहना एक सवाल करगा होगा जवाब देगा ठीक है करा नहीं रहन दे नहीं सवाल कहने सवाल कहो करगा वा नहीं मैं करदा तू जवाब दे क्या पर मैं सवाल करना तू जवाब देगा वा अच्छा अच्छा ऐसी चीज आ जिन्हों अस खा गए लिया पर खा नहीं सकते वो साई आ नहीं खान ले लिया खा नहीं सकते हाँ जी हार गए नहीं दसो हर हार गए एगी जल्दी हार गए बस जरा नहीं जानते फिर हरना ही वीरे मैनू नहीं पता यार तेन दस दिता चाहे फिर एक होर कर लेना नहीं तू होर ना कर मैं करना सवाल मैं भी सवाल ही कहने साई आदमी है तू यार सिर खाने तू अपना कैसा तेरा मुंह है जिवें मैनू कहना मैं आपा मर गया नहीं नहीं ओ जुगत ला जड़ी पहले ला रहे कैसा तेरा मुंह है कैसा तेरा मुंह है जिवें हुंदा ही नहीं ले ओ जी ओए कैसा तेरा मुंह है जिवें पुठे हाथ ना माफी मंगी ओए अपना भी मुंह देख जिवें नाका ला के गेंग फगया वीरे पुरानी होगी पुरानी जुगत छाते नाका लाया ले छाते नाका लाया नाका ला के गुड्डा लुटिया ओए हलवे ना कंड की चलो अपना मुंह वेख ला मेरे यार दी उंगलां हुंदियां है ही नहीं ओए अपना मुंह वेख जिवें शाहरुख खान हुंदा उत्तम मकान शुरू किया चलो अपना अपना मुंह वेख उत्तों वाली जुगत सही है ना अपना मुंह वेख बनेरे ते मोटर लाई ओए अपना मुंह वे सुपरमैन हुंदा सी गया कमजोर होया ठग गया आ गया चलो यार तू ए गस सवाल दा जवाब नहीं तैनू दसया हैगा वा सगो हुंदा ए तुम्हानू प्रोग्राम दे एंड के जवाब दसांगे के ओई क्यों हुन पान खा रहे एंड ते दसांगे तू कैसा कहेगा मुंह भूल गया यार नहीं मैनू याद आ याद आ फिर चल एक होए कर लेने जे आया बहुती तेज से करया नहीं ओए कैसा कहेगा मुंह आ नहीं अस्सलाम वालेकुम वालेकुम सलाम सर का नाम अहमद रिजवान अहमद रिजवान साहब एक खाएगा है वैसे ही आए भाई पराठे खान के पराठे खाना है मेरे पास के क्यों होंगे तेनू बुका बना देने हैं उतो ले ली की मतलब केगा की मतलब की तेनू क्या बुका बना देने हैं जुगे कहूंगी कहेंगे हाँ जी कोई पक्की मार जगी सुनी ना हो सोनी ना हो बस कर कैचअप ना पाथियां खाती है ओए बस कर बेसमेंट बसंत आई ओ जी बस कर चक्के वाली चरखी ओए बस कर अपना मुंह तेरा एदा ही आ ਜਿਵੇਂ ਨੁੱਕਰ ਕੇ ਮਸਾਲਾ ਪਾਉਣ ਵਾਲੀ ਕਾਂਡੀ ਬਸ ਕਰ ਬਦਮਾਸ਼ਾਂ ਦੀ ਨਾਲੇ ਪਾਉਣੀ ਹੁੰਦੀ ਆ ਓਏ ਬਸ ਕਰ ਬਦਮਾਸ਼ ਨੂੰ ਬਗਲ ਸੰਘਾਈ ਹੁੰਦੀ ਤੂੰ ਆਇਆ ਇੱਧਰ ਤੁਸੀਂ ਕੰਗੀਆਂ ਨੇ ਜੁਗਤਾਂ ਬੈਰੀ ਜਹਾਜ਼ ਤੋਂ ਬਾਹਰ ਨਹੀਂ ਜਾਣਾ ਬੈਰੀ ਜਹਾਜ਼ ਦੀ ਸਟੱਪਣੀ ਹੁੰਦੀ ਚਲੋ ਉਹ ਬੈਰੀ ਜਹਾਜ਼ ਦਾ ਨਲਕਾ ਹੁੰਦਾ ਓਏ ਕਿ ਗਾਣਾ ਕੋਈ ਆਂਦਾ ਆਂਦਾ ਸੁਣਾਓ ਮੈਂ ਤੈਨੂੰ ਸੁਣਾਉਣਾ ਨਹੀਂ ਤੈਨੂੰ ਸਮਝ ਨਹੀਂ ਲੱਗਣੀ ਮੈਂ ਸੁਣਾਉਂਗਾ ਸੁਣਾਈਏ ਰੈਪ ਰੈਪ ਸੁਣਾਓ ਮੈਂ ਮੈਨੂੰ ਫੜਾ ਦੇ ਤੂੰ ਜਾ ਪਾਣੀ ਪੀ ਲੋਈ ਰੈਪ ਸੁਣੋ ਕਿ ਮੈਂ ਪਾਣੀ ਪੀ ਕੇ ਹੁਣੇ ਹੀ ਆਉਂਗਾ ਨਹੀਂ ਨਹੀਂ ਤੂੰ ਇੱਥੇ ਰਹਿ ਤੇਰੇ ਤੇ ਲਿਖਿਆ ਅੱਛਾ ਹਾਂ ਚਲੋ
ਉਹ ਜਦੋਂ ਪੀਨੇ ਅਸੀਂ ਸ਼ੀਸ਼ਾ ਲੋਕੀ ਕਹਿੰਦੇ ਨੂੰ ਜ਼ਹਿਰ ਰਿੰਗ ਮਾਰਾਂ ਫਿਰ ਮੈਨੂੰ ਵੇਖੇ ਪੂਰਾ ਸ਼ਹਿਰ ਰਾਤ ਦਾ ਹਨੇਰਾ ਸਾਡਾ ਕੈਫੇ ਵਿੱਚ ਡੇਰਾ ਸ਼ੀਸ਼ਾ ਅਸੀਂ ਪੀਂਦੇ ਸਾਨੂੰ ਰੋਕੂ ਹੁਣ ਕਿਹੜਾ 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 ਰੋਕੂ ਸਾਨੂੰ ਕਿਹੜਾ ਖਿੱਚਾਂ ਵਨ ਕਸ਼ ਹੁੱਕਾ ਤੇਰੇ ਮੂੰਹ ਤੇ ਮਾਰਾ ਠੁੱਡਾ ਗੰਨਾ ਚੂਪਦਾ ਤੂੰ ਸੁੱਕਾ ਗੱਲਾਂ ਕਰਦਾ ਤੂੰ ਵੱਡੀ ਤੇਰੀ ਤੋੜ ਦੂੰਗਾ ਹੱਡੀ ਕਲੀ ਗੱਡੀ ਮੇਰੇ ਕੋਲ ਵਿੱਚ ਬੈਠੀ ਸੋਹਣੀ ਬੱਚੀ ਮੂੰਹ ਵੇਖ ਬੇਟੇ ਜਿਵੇਂ ਮਾਰਵੰਦੀ ਡੱਬੀ ਗੱਲ ਮੈਂ ਦੱਸਾਂ ਇਹ ਲੁੱਟਦਾ ਖਾਲੀ ਬੱਸਾਂ ਦਾ ਮੋਬਾਇਲ ਉੱਤੇ ਟੈਂਪਲ ਇਹ ਖਾਂਦਾ ਬੱਚਿਆਂ ਦੇ ਪੈਂਪਰ ਕਹਿੰਦਾ ਇਹ ਨਰਮ ਗੁਜ਼ਾ ਮੈਨੂੰ ਡਾਕਟਰ ਨੇ ਕਿਹਾ ਆਖਿਆ ਹਾਂ ਹਾਂ ਕਿਆ ਬਾਤ ਹੈ ਲੋਈ ਇਹ ਵਾਸਤੇ ਇੱਕ ਕੋਈ ਐਪ ਹੋਣੀ ਚਾਹੀਦੀ ਹੈ ਲੋਈ ਤੂੰ ਮੇਰੇ ਪ੍ਰੋਗਰਾਮ ਦੇ ਵਿੱਚ ਆਇਆ ਵਾਂ ਤੇਰਾ ਕੈਸਾ ਮੂੰਹ ਆ ਮੈਂ ਵੀ ਤੈਨੂੰ ਸੁਣਾਉਣਾ ਇੱਕ ਐਕਮ ਤੂੰ ਨਾ ਸੁਣਾਈ ਅਸੀਂ ਸਾਰਿਆਂ ਨੇ ਤੁਰ ਜਾਣਾ ਅਲੀ ਜ਼ੁਲਫੀ ਸਾਹਿਬ ਦੀ ਐਕਮ ਹੈ ਕਿਹਦੀ ਅਲੀ ਜ਼ੁਲਫੀ ਸਾਹਿਬ ਦੀ ਉਹ ਕੌਣ ਨੇ ਇਹ ਸ਼ਾਇਰ ਹੈ ਅੱਛਾ ਉਹ ਕਹਿੰਦੇ ਕਿੱਥੇ ਛਾਏ ਨੇ ਸ਼ਾਇਰ ਕਿੱਥੇ ਛਾਏ ਕਹਿੰਦੇ ਨੇ ਕਿ ਮੈਂ ਯੰਗ ਬਨ ਹੋ ਗਈ ਵੀਗਾਂਗਾ ਕਿਹਦੀ ਮੈਂ ਯੰਗ ਬਨ ਹੋ ਗਈ ਵੀਗਾਂਗਾ ਮੈਨੂੰ ਕੰਮ ਪੈ ਗਿਆ ਪੀਗਾਂਗਾ ਮੈਂ ਇੱਕਾ ਹੀ ਯਕੀਨ ਦੰਗਾਂਗੀ ਕਿ ਕੋਈ ਕਹਿਆ ਹੋਗੇ ਪੀ ਖਾਂਗੇ ਕਿ ਮੈਂ ਉੱਚੀ ਕਹਿੰਦੀ ਸਲਾਮ ਕਿਹਾ ਬਾਬੇ ਨੇ ਮੈਨੂੰ ਪਛਾਣ ਗਿਆ ਥੋੜ੍ਹਾ ਜਿਹਾ ਬੇਕਾ ਗਿਆ ਮੈਂ ਹੱਟਾਂਗੇ ਵੀ ਕਿ ਹੱਟ ਫਿਰਾ ਮੈਂ ਵੇਖ ਕੇ ਨਹੀਂ ਕਿਹਾ ਹੱਸਾ ਕਿ ਮੈਂ ਬਹਿ ਗਿਆ ਵਾਂ ਕਵਾਸਾ ਗਈ ਉੱਥੇ ਵਿੱਚ ਭੰਗਾ ਕੇ ਕਿਹਾ ਸੀ ਬਾਬੇ ਦਾ ਪਿਛਕਾ ਸ਼ਾਹ ਸੀ ਉੱਥੇ ਦੂਰੋਂ ਬੋਲੀ ਬਾਈ ਮਾਈ ਜੀ ਮੈਂ ਦੂਰੋਂ ਚੱਲ ਕੇ ਆਈ ਸੀ ਮੈਂ ਫੈਜ਼ ਪਾਇਆ ਸੀਗਾ ਅੱਖਾਂ ਸਾ ਟੰਗੀ ਆਏਗੀ ਅੱਖਾਂ ਕਿਆ ਕਿ ਸ਼ੇਰਾਂ ਵਰਗੀ ਚਾਹ ਗਈ ਕਿਆ ਕਿ ਰੇਸ਼ਮ ਵਰਗੀ ਬਾਹ ਗਈ ਮੇਰੇ ਕੋਲ ਹੈ ਇੱਕੋ ਬਾਜ ਜੀ ਮੈਂ ਲੈ ਕੇ ਆਈ ਹਾਂ ਨਾ ਜੀ ਇੱਕ ਪੁੱਤੇ ਮੇਰੇ ਇੱਥੋਂ ਆਏ ਮੈਂ ਗਾਗਾ ਠਾਕੇ ਕੋ ਜੋਗ ਆਏ ਕੋਈ ਮੰਟਲ ਪਰ ਉਹ ਗਾਗਾ ਹੀ ਮੈਂ ਪਾਣੀ ਭਰਾਂਗੀ ਗਾਗਾ ਗੀ ਗੱਲ ਸੁਣ ਲਈ ਬੱਚਾ ਸਾਰੀ ਏ ਅੱਗ ਜਾਓ ਅੱਗ ਬੰਗਿਆਂ ਕੀ ਬਾਗੀ ਏ ਕਹਿੰਦਾ ਆ ਗਈ ਆਈ ਬੈਠੀਆਂ ਫੀ ਗਈ ਮੈਂ ਮਿੱਠੀ ਆਈਆਂ ਖੀ ਗਈ ਆਈ ਬੈਠੀਆਂ ਪੀ ਗਈ ਮੈਂ ਮਿੱਠੀ ਆਈਆਂ ਖੀ ਗਈ ਗਿਆ ਆਂਗਾ ਗਿਆ ਸੀ ਕਾਗੇ ਕੋ ਉਹੀ ਮੈਂ ਹੀ ਗਈ ਫਸੀ ਵੀ ਕਿਸ ਕੰਗੇ ਜਾਣ ਮੇਰੀ ਹੈਗੇ ਗਏ ਕਿ ਇੱਕ ਨਾਲ ਮੇਰੀ ਫਸੀ ਕਰਾਬ ਕੇ ਕਰ ਗਿਆ ਕਰੋ ਫਸੀ ਵੀ ਕਿਸ ਕੰਗੇ ਜਾਣ ਮੇਰੀ ਹੈਗੇ ਰਹਿੰਗੀ ਇੱਕ ਨਾਲ ਮੇਰੀ ਕੋਈ ਕਹੋ ਕਵੀ ਗਿਆ ਗੰਗਾ ਜੀ ਮੇਰੀ ਸੱਸ ਕਾ ਕਰ ਗਿਓ ਗੰਗਾ ਜੀ ਕੋਈ ਮੰਟੇ ਪਰ ਗਾਗਾ ਹੀ ਮੈਂ ਪਾਣੀ ਭਰਾਂਗੀ ਗਾਗਾ ਹੀ ਗੱਲ ਸੁਣੀ ਬੱਚਾ ਸਾਗੀ ਆ ਕਿ ਕਿਆ ਉਹ ਅੱਗੇ ਬੰਗਿਆਂ ਦੀ ਵਾਗੀ ਹੈ ਉੱਥੇ ਮੁੰਡਾ ਇੱਕ ਬੋਲਿਆ ਮੈਂ ਭੇਸ ਕਾ ਗਿਗਾ ਖੋਲਿਆ ਮੈਨੂੰ ਸੱਚਾ ਹੋ ਗਿਆ ਪਿਆ ਕਿ ਕੰਨ ਲੋਕੀ ਕਹਿਣ ਸਰਕਾਰ ਜੀ ਮੇਰੀ ਪੇਗੀ ਕਰ ਗਏ ਪਾ ਗਈ ਉਹ ਗੱਲ ਕੱਢ ਦਿਓ ਹੁਣ ਉਹਦਾ ਪਕਾ ਕਹਾਂ ਟਾਂਗਾ ਕਹਾਂਗੇ ਸੱਚ ਪੁੱਛੋ ਕਿ ਕਾਂ ਕਾਗਾ ਪੰਮੀ ਭੋਲ ਕੇ ਕਹਿੰਦਾ ਹੀ ਪੀਸੇ ਉੱਤੇ ਬਹਿ ਗਈ ਗਾ ਕਿ ਰੱਬ ਸਬੂਰ ਕੇ ਗਈ ਕਿ ਮਾਂ ਨੂੰ ਹੋਣਗੇ ਮੁਰਗੇ ਗੀ ਉਹਨੂੰ ਐਸੇ ਗਏ ਗਾ ਫਾਇਦਾ ਹੋਗਾ ਪਿਓ ਵੀ ਕਰਦਾ ਕਾਗਾ ਮੈਂ ਜੀਂਗਾ ਕਰਕੇ ਗਾ ਜੀ ਹੋ ਕੇ ਪਿਓਗਾ ਪਿਛਕਾ ਸ਼ਾਹ ਸੀ ਅੰਗਾ ਕਿ ਫਲ ਬੱਚਾ ਜਾਵੇਗਾ ਕਿਸੇ ਹੋਰ ਨੂੰ ਗੱਲ ਸੁਣਾਵੇਗਾ ਇਹਨੇ ਗੱਲ ਕੀ ਭਲਾ ਠੀਕ ਹੈ ਜਗ੍ਹਾ ਨਾ ਆਵੇਗਾ ਮੇਰੀ ਧੀ ਗੇ ਉਹ ਮੈਂ ਪੰਮੀ ਭੋਲਗਾ ਠੀਕ ਹੈ ਮੈਨੂੰ ਲੋਕਾਂ ਕੀ ਗਾ ਪੀ ਗਏ ਜਾਂ ਕੀ ਮੇਗਾ ਝੂਠੇ ਪੀਗਾਗਾ ਗੱਲ ਓਏ ਬੱਸ ਕਰ ਜਾ ਬੱਸ ਕਰ ਜਾ ਮਾਮਾ ਪਲਾਸ ਨਾ ਮਾਫੀ ਮੰਗੀ ਓਏ ਬੱਸ ਕਰ ਸ਼ੇਰ ਕਾ ਸਾ ਕਿਹੜਾ ਐ ਹੈ ਆ ਗਾਇਆ ਸੀ ਹਾਂ ਇਹ ਤੂੰ ਇੰਨਾ ਲੰਬਾ ਸੁਣਾ ਤਾਂ ਸਾਨੂੰ ਸਮਝ ਨਹੀਂ ਲੱਗੀ ਓਏ ਬੱਸ ਕਰ ਕੀਆਂ ਬੱਸ ਕਰ ਵੀ ਕੀਆਂ ਸੀਮਾ ਦਾ ਮੋਬਾਈਲ ਹੁੰਦਾ ਉਹ ਚਲੋ ਛੱਤੀਆਂ ਵਾਲਾ ਵੀ ਆਇਆ ਵਾ ਵੀਰੇ ਤੂੰ ਵੇਖਣਾ ਕੀ ਮੈਂ ਕੀ ਗੱਬ ਕਾ ਨੂੰ USBI ਮੈਂ ਕਹਾਂ ਕਿ ਕਹਿੰਗਾ ਨਹੀਂ ਕਾ ਕਾ ਹਾਂਜੀ ਆ ਤੈਨੂੰ ਹੁਣੀ ਅੱਧਾ ਕਿਲੋ ਦੁੱਧ ਦੇਤਾ ਨਾ ਤੇ ਤੂੰ ਜਾਂਦੇ ਜਾਂਦੇ 200 ਦਾ ਕਰ ਲੈਣਾ ਓਏ ਮੈਨੂੰ ਕਹਿੰਗਾ ਮੈਂ ਇਹਨੂੰ ਕਿਹਾ ਤੇ ਗਾਬਾ ਮਾਰ ਗਿਆ ਕਹਿੰਦਾ ਚੁੱਪ ਕਰ ਮੇਰੇ ਕੋਲ ਇੱਕ ਹੋਏ ਹੈਗਾ ਇਹਨੂੰ ਕਿਸੇ ਨੇ ਪੁੱਛਿਆ ਤੇਰੇ ਅੱਬੇ ਦਾ ਨਾਮ ਕੀ ਕਹਿੰਦਾ ਸਰਦੀਆਂ ਵਾਲੇ ਦਾ ਗਰਮੀਆਂ ਵਾਲੇ ਚੈਨਾ ਗਿਆ ਉੱਥੇ ਫਿਆ ਗਿਆ ਕਹਿੰਦਾ ਗਿਆ ਨਾਮ ਕੀ ਕਹਿੰਦਾ ਮਗਾ ਕੱਜੇ ਚਲੋ ਇਹ ਵੀ ਭਾਈ ਇਹਨੂੰ ਕਿਸੇ ਨੇ ਤੇਰਾ ਨਾਮ ਪੁੱਛਿਆ ਕਹਿੰਦਾ ਤੇਰਾ ਨਾਮ ਕੀ ਕਹਿੰਦਾ ਸਾਈਂ ਛਾਤੀ ਕਹਿੰਦਾ ਕੀ ਕਹਿੰਦਾ ਜੇ ਜੌਨਸੀ ਨਾ ਹੋ ਸਕਦਾ ਸਾਈਂ ਛਾਤੀ ਨਹੀਂ ਹੋ ਸਕਦਾ ਕਿਆ ਬਾਤ ਸਵਾਲ ਜਿਹਾ ਕੀਤਾ ਹੋਗਾ ਜਵਾਬ ਕਿਉਂ ਹੋਗੇ ਉਹ ਸਵਾਲ ਵੀ ਭੁੱਲ ਗਿਆ ਕੀ ਕੀਤਾ ਸੀ ਭਲਾ ਉਹ ਕਿਹੜੀ ਚੀਜ਼ ਆ ਗਈ ਆਪਾਂ ਖਾਂਗੇ ਲਿਆਂਗੇ ਆਪਾਂ ਉਹਨੂੰ ਖਾ ਨਹੀਂ ਸਕਦੇ ਸਾਈਂ ਤੈਨੂੰ ਸ਼ਰਮ ਨਹੀਂ ਆਉਣੀ ਮੈਨੂੰ ਲੱਗ ਗਈ ਸਮਝ ਤੂੰ ਗਲਤ ਗੱਲਾਂ ਕਰ ਰਿਹਾ ਤੂੰ ਬੰਦਾ ਨਹੀਂ ਸਹੀ ਹੈ ਤੂੰ ਗਲਤ ਗੱਲਾਂ ਕਰ ਰਿਹਾ ਵੀਰੇ ਨਹੀਂ ਮੈਂ ਇੰਜ ਕੇ ਸਵਾਲ ਦਾ ਜਵਾਬ ਦੇ ਕੇ ਜਾਵਾਂਗਾ ਖਾਬ ਇੱਕ ਗਾਇਆ ਖਾਬ ਜੁ ਮੇਰਾ ਕੀ ਕਾ ਗਏ ਕਿੰਗ ਕਰਾ ਗਈ ਓਏ ਓਏ ਤੇ ਕਰਾ ਤੇ ਲਈ ਨਾ ਵੇਖ ਨਾ ਨੇ ਕੰਮ ਕੀਤਾ ਵਾ ਕੈਸਾ ਮਮਾ ਚਾੜ ਵਾਲੀ ਫਾੜੀ ਤੇ ਡਾਂਸ ਕੀਤਾ ਓਏ ਸਾਈਕਲ ਦੀ ਚੈਨ ਤੇ ਕਸਬੀ ਕੀਤੀ ਹੁੰਗੀ ਆਇਓ ਪਾਏ ਆ ਕੀ ਕਹਿੰਦਾ ਪਿਆ ਸਲਾਮ ਵਾਲੇਕਮ ਵਾਲੇਕਮ ਸਲਾਮ ਉੱਚੀ ਬੋਲੋ ਠੱਠੇ ਹੋ ਅੱਛਾ ਜੀ ਵਾਲੇਕਮ ਸਲਾਮ ਵਾਲੇਕਮ ਸਲਾਮ ਯਾਰ ਕੈਮਰਾ ਕਿੰਨੂੰ ਪਤਾ ਹੀ ਆ ਹਾਂਜੀ ਭਾਈ ਕੀ ਹਾਲ ਚਾਲ ਹੈ ਠੀਕ ਹੋ ਤੁਹਾਡਾ ਹੀ ਖਿਆਲ ਆ ਠੀਕ ਹੋ ਸੁਣਾ ਉਸੇ ਕੰਗ ਵੀ ਮੈਂ ਸਿੰਗਰ ਨਾ ਇੱਥੇ ਖਾਏਗਾ ਗਾਏ ਹੋ ਪਰਾਂਠੇ ਖਾਣਾ ਹੈ ਤੇ ਮੈਨੂੰ ਕਿਉਂ ਨਹੀਂ ਗਵਾ ਕੇ ਕੀਤਾ ਤੂੰ ਮੇਰਾ ਸਾਲਾ ਹੈ ਕਹਿੰਦਾ ਜੇ ਮੈਂ ਕਹਿ ਤਾ ਹੋ ਤੇਰੇ ਪੱਲੇ ਕੀ ਰਹਿ ਗਿਆ ਚੱਲ ਠੀਕ ਹੈ ਤੇਰੇ ਪੱਲੇ ਕੀ ਰਹਿ ਗਿਆ ਨਹੀਂ ਗੱਲ ਉਹ ਕਾ ਕੀ ਜੇ ਕੀ ਮੂੰਹ ਤੇ ਆ ਨੈਗੋ ਪੈਂਪਰ ਇਹ ਤਾਂ ਕਿੰਨੀ ਬੜੀ ਸੁਣਾਤੀ ਅੱਛਾ ਮੈਨੂੰ ਇੱਕ ਆਮਦ ਹੋਈ ਆ ਕੀ ਉਹ ਗਾਣੇ ਤੇ ਆਮਦ ਹੋ ਗਈ ਸਤਾਜੀ ਗਾਣੇ ਤੇ ਅੱਛਾ ਜੀ
ਆਰਫ ਲੋਹਾਰ ਨੀ ਹਾਂਜੀ ਉਹਦੇ ਚੁੰਮਟੇ ਰਗਾਈ ਤੂੰ ਅੱਛਾ ਮੇਰੀ ਗੱਲ ਸੁਣ ਓਏ ਆਰਫ ਲੋਹਾਰ ਦੇ ਚੁੰਮਟੇ ਨੂੰ ਅੱਗ ਲਾਈ ਹੁੰਗੀ ਗਾਣਾ ਲੋ ਵੀਰੇ ਤੂੰ ਤੈਨੂੰ ਉੱਤੇ ਬਾਦ ਨਾ ਅੱਗ ਲਾ ਕੇ ਓਏ ਇੱਕ ਮਾਰ ਕੇ ਮੰਗਣੀ ਤੋਰੀ ਉਹ ਕੀ ਬਾਤ ਹੈ ਓਏ ਕਹਿੰਦਾ ਬਾਜ਼ਾਰ ਵੀ ਕਹਿੰਦਾ ਏ ਜੂੜਾ ਬਾਜ਼ਾਰ ਆਹਾ ਬਾਜ਼ਾਰ ਵੀ ਕਹਿੰਦਾ ਏ ਜੂੜਾ ਸਾਈਂ ਅੱਧਾ ਕਿਲੋ ਖਾ ਲੈਂਦਾ ਕੂੜਾ ਓ ਇੱਕ ਛਾਪਰ ਸਾਡਾ ਵੀ ਤੂੰ ਖਾ ਕੇ ਵਖਾ ਸੋਹਣਿਆ ਓ ਇੱਕ ਛਾਪਰ ਸਾਡਾ ਵੀ ਤੂੰ ਖਾ ਕੇ ਵਖਾ ਸੋਹਣਿਆ ਜੇ ਮੈਂ ਖਾ ਵੀ ਜਾਵਾਂ ਤੇਰੇ ਪੱਲੇ ਕੀ ਰਹਿ ਗਿਆ ਵੀਰੇ ਛਾਪਰ ਯਾਰ ਬੜੇ ਗਾਰੇ ਵਾਲਾ ਛਾਪਰ ਹੁੰਦਾ ਵੀਰੇ ਉਹ ਪੇਤ ਵਾਲੀ ਰੋਟੀ ਹੁੰਦੀ ਓਏ ਪੇਕਾ ਦਾ ਪੇੜਾ ਹੁੰਦਾ ਈ ਓਏ ਓਏ ਪੇਕਾ ਦਾ ਪਰੌਂਠਾ ਹੁੰਦਾ ਸਦਕੇ ਦਾ ਬਾਲੂ ਹੁੰਦਾ ਈ ਓਏ ਓਏ KFC ਕੀ ਗਿੰਮਾ ਭਰਾਇਆ ਬੜਾ KFC ਦਾ ਬਾਬਾ ਜਵਾਨ ਹੁੰਦਾ ਓਹੋ ਬਾਬਾ ਜਵਾਨੀ ਵਾਲਾ ਬਿਸਕੁਟ ਹੁੰਦਾ ਚਲੋ ਚੁੰਝ ਵਾਲਾ ਨਿੱਪਲ ਹੁੰਦਾ ਅੱਗੇ ਗੱਲ ਕਰ ਜਹਾਜ਼ ਕੀ ਮਠਿਆਈ ਲੈ ਕੇ ਵਾਜ ਗਿਆ ਮੈਂ ਕਿਹਾ ਕਿ ਕਹਿੰਦਾ ਪਾਈ ਗਾ ਗਸ਼ ਗਈ ਗਾ ਵੇਖ ਉਹ ਮਸ਼ੀਨ ਹੀ ਜਿਹਦਾ ਪੈਡਲ ਖਰਾਬ ਹੁੰਦਾ ਈ ਚੱਲਦਾ ਹੀ ਨੀ ਭੈਣ ਓਏ ਇੱਕ ਇੰਡੀਆ ਨੇ ਮਸ਼ੀਨ ਘੱਲੀ ਸੀ ਓਹੀ ਮਸ਼ੀਨ ਇੰਡੀਆ ਕੀ ਗਾਈ ਚਲਾਈ ਆ ਪਾਗਲ ਹੋ ਗਿਆ ਮਸ਼ੀਨ ਇੰਡੀਆ ਨੇ ਬੰਗਵਾਈ ਉਹ ਇੰਡੀਆ ਕੀ ਗਾਈ 500 ਬੰਦਾ ਗਾਇਬ ਹੋ ਗਿਆ ਉੱਥੋਂ ਓਹੀ ਕੈਨੇਡਾ ਗਾਈ ਉੱਥੋਂ ਵੀ 500 ਬੰਦਾ ਗਾਇਬ ਹੋ ਗਿਆ ਓਹੀ ਮਸ਼ੀਨ ਪਾਕਿਸਤਾਨ ਆਈ ਮਸ਼ੀਨ ਗਾਇਬ ਹੋ ਗਈ ਹਾਂਜੀ ਤੇ ਉਹ ਜਿਹਨੇ ਕੀਤੀ ਉਹ ਮੈਕ ਚੱਕੀ ਫਿਰਦਾ ਈ ਕੀ ਮਤਲਬ ਕਹੇਗਾ ਇਹ ਤੂੰ ਵੀਰੇ ਉਹ ਪੀਪਾ ਵਾ ਜਿਹੜਾ ਉਹ ਖੰਭਿਆਂ ਦੇ ਟੰਗਿਆ ਨਹੀਂ ਹੁੰਦਾ ਤੇ ਉਹ ਚ ਪੌਣੀਆਂ ਤੇ ਅਸੀਂ ਨੇਕ ਚੀਜ਼ਾਂ ਹੀ ਹੁੰਦੀਆਂ ਵਾ ਪਰ ਵਿੱਚ ਕੋਈ ਗੰਦਾ ਛਾਪਰ ਵੀ ਸੁੱਟ ਜਾਂਦਾ ਸ਼ਟਰ ਤੇ ਅਮਰਾਹ ਲਿਖੀ ਵੀਰੇ ਫਲੈਕਸ ਕੇ ਬਾਂਗਾ ਕੀ ਤਸਵੀਰ ਰੱਖ ਕੇ ਕਹਿੰਦਾ ਮੈਂ ਅੰਗਮ ਆਬੂ ਆਇਆ ਇਹਨਾਂ ਨੇ ਬਾਬਾ ਜੀ ਇੱਥੇ ਆਲੂ ਫਲੈਕਸ ਦੇ ਉੱਤੇ ਨਾ ਆਲੂ ਰੱਖੇ ਤੇ ਨਾਲ ਪਿਆਜ਼ ਟੰਗ ਗਿਆ ਆਲੂ ਚਣੇ ਅੱਛਾ ਕੀ ਗੱਲ ਹੋ ਕੇ ਰੋਟੀ ਖਾਣ ਗਿਆ ਉਹਨਾਂ ਨੇ ਬੇਗ ਗਿਆ ਕਿ ਕੀ ਕਹਿੰਦਾ ਇਹ ਆਖਰੀ ਤੇ ਇੱਕ ਗੰਨ ਸਾਈਂ ਜੀ ਕੈਸਾ ਤੁਹਾਡਾ ਮੂੰਹ ਪੱਖ ਵਾਲਾ ਛੱਤਾ ਹੁੰਦਾ ਉਹ ਪਈ ਛੱਤਾ ਦਾ ਪੱਖਾ ਨਹੀਂ ਨਹੀਂ ਪੱਖ ਵਾਲਾ ਛੱਤਾ ਕੀ ਥੁੱਕ ਸੋਡਾ ਪੀਤਾ ਹੁੰਦਾ ਕੀ ਗੱਲ ਇੱਕੋ ਬੱਕਰੀ ਦਾ ਗੁੱਜੜ ਹੁੰਦਾ ਜੀ ਜਲੇਬੀਆਂ ਫੜਨ ਵਾਲਾ ਚਿਮਟਾ ਹੁੰਦਾ ਜੀ ਓਏ ਬਸ ਕਰ ਮੋਗੇ ਕੇ ਬਾਂਗੇ ਬਿਠਾਏ ਫੇ ਮੈਂ ਕਿਹਾ ਕਹਿੰਦਾ ਭਤੀਜੇ ਨੂੰ ਕੰਮ ਕਰਾਉਣ ਚੱਲਾ ਤੈਨੂੰ ਕਿੱਥੇ ਕੰਮ ਕਰਾਉਣ ਚੱਲਾ ਸੀ ਉਹ 3 ਮਹੀਨੇ ਦੀ ਪਹਿਲਾਂ ਦੀ ਲਾਈ ਆ ਮਾਮਾ ਨਕਸ਼ੇ ਘਮਾਉਣ ਵਾਲੀ ਸੋਟੀ ਓਏ ਇੱਕ ਨੰਬਰ ਕਰਕੇ ਕੇ ਬਾਹਰ ਕੇ 9 ਨੰਬਰ ਚੁੰਗੀ ਕਰਕੇ ਕਹਿੰਦਾ ਭਾਈ ਮੈਂ ਸਕੇਈ ਪਾ ਕਰ ਗਈ ਉਹ ਫਿੱਟੇ ਮੂੰ ਹੈਂਗਰ ਦੇ ਮਾਈ ਟੰਗੀ ਫੇ ਕੀ ਕਿੰਨਾ ਗਏ ਟੰਗੇ ਸਭ ਤੋਂ ਗੰਦੀ ਗਲੀ ਦਾ ਜਾਮ ਪਾਉਂ ਕੌਣ ਤੂੰ ਲੋਈ ਇੱਥੋਂ ਹਿਸਾਬ ਲਾ ਲਓ ਜੇ ਮੈਂ ਕਹਿਤਾ ਉਹ ਇਹਦੇ ਪੱਲੇ ਕੀ ਰਹਿ ਗਿਆ ਜੰਪ ਮਸੀ ਮਾਮਾ ਖੜਾ ਵਾਂ ਆਪਣੇ ਸਹਾਰੇ ਦੇਖ ਲਓ ਅੱਛਾ ਅੱਛਾ ਇਹਦਾ ਭਰਾ ਕੁੱਬਾ ਮੈਂ ਕਿਹਾ ਉਹ ਕਿੱਥੇ ਕਹਿੰਦਾ ਉਹ ਕਿ ਅਸੀਂ TV ਰੱਖਿਆ ਹਾਏ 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 ਨਾਜ਼ਿੰਗ ਹੈ ਕਿ ਆ ਗਈ ਤੁਹਾਨੂੰ ਗਿਆ ਪ੍ਰੋਗਰਾਮ ਕੈਸਾ ਲੱਗਾ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਵੇਖਣਾ ਅੱਗੇ ਸ਼ੇਅਰ ਕਰਨਾ ਇਹਨੂੰ ਲਾਈਕ ਕਰਨਾ ਮੇਰਾ ਚੈਨਲ ਗਿਆ ਇਹ ਸਬਸਕ੍ਰਾਈਬ ਕਰ ਲੈਣਾ ਕਿ ਆ ਜਿਹੜੀ ਪਾਨ ਸ਼ਾਪ ਹੈਗੀ ਆਪਣਾ ਪੱਪੂ ਪਾਨ ਸ਼ਾਪ ਰਿਆਸ਼ਾ ਕਿਉਂ ਕਿ ਪਾਸ ਸਟੇਡੀਅਮ ਗੋਲ ਨਿਸ ਵਗਾਇੰਗ ਫੈਸਲਾਬਾਦ ਅਤੇ ਜਿਹੜਾ ਅਸੀਂ ਸਵਾਲ ਕਰ ਰਹੇ ਸੀ ਉਹ ਕਿਹੜੀ ਚੀਜ਼ ਆ ਜਿਹੜੀ ਅਸੀਂ ਖਾਣ ਵਾਸਤੇ ਲਿਆਉਂਦੇ ਹਾਂ ਉਹਨੂੰ ਖਾ ਨਹੀਂ ਸਕਦੇ ਬਸ ਵੇਖ ਹੀ ਸਕਦੇ ਉਹਨੂੰ ਕਹਿੰਦੇ ਨੇ ਪਲੇਕ ਮਜ਼ੀਕ ਅਸੀਂ ਵੀ ਕੀ ਹੋ ਗਏ ਕਹੀਏ ਸਾਡਾ ਚੈਨਲ ਗਿਆ ਲਾਈਕ ਕਰ ਲਓ ਸਬਸਕ੍ਰਾਈਬ ਕਰ ਲਓ ਮਿਲ ਗਿਆ ਫਿਰ ਨਵੀਂ ਵੀ ਕੀ ਹੋ ਕੇ ਕੈਮਰਾਮੈਨ ਫੋਲੋ ਮੀ